Hello, listening friends. श्रोता दोस्तों नमस्कार। It is a delight and pleasure for us to join you again today. ਇਸ ਪ੍ਰੋਗਰਾਮ ਵਿੱਚ ਅੱਜ ਫਿਰ ਆਪ ਨਾਲ ਸ਼ਾਮਲ ਹੋ ਕੇ ਅਸੀਂ ਖੁਸ਼ ਹਾਂ। We have begun talking about the fruit of goodness. ਅਸੀਂ ਭਲਾਈ ਦੇ ਫਲ ਬਾਰੇ ਗੱਲ ਕਰਨੀ ਆਰੰਭ ਕਰ ਚੁੱਕੇ ਹਾਂ। And I mentioned that of all the fruit of the Spirit, goodness and generosity is the one fruit which seemed to be more exclusively, more uniquely an attribute of God. ਮੈਂ ਆਖਿਆ ਸੀ ਕਿ ਆਤਮਾ ਦੇ ਸਾਰੇ ਫਲ ਨਾਲੋਂ ਵੱਧ ਕੇ ਭਲਾਈ ਅਤੇ ਖੁੱਲ੍ਹਦਿਲੀ ਇੱਕ ਅਜਿਹਾ ਫਲ ਹੈ ਜੋ ਹੋਰ ਜ਼ਿਆਦਾ ਪੂਰੀ ਤਰ੍ਹਾਂ ਅਤੇ ਪੱਕੇ ਤੌਰ ਤੇ ਪਰਮੇਸ਼ਵਰ ਦਾ ਗੁਣ ਜਾਪਦਾ ਹੈ। Goodness is who God is. ਭਲਾਈ ਉਹ ਹੈ ਜੋ ਪਰਮੇਸ਼ਵਰ ਹੈ। Think with me for a minute. ਮੇਰੇ ਨਾਲ ਇੱਕ ਮਿੰਟ ਸੋਚੋ। If there is an innocent man crucified, we would say, wow, isn't that incredible? ਜੇਕਰ ਕੋਈ ਨਿਰਦੋਸ਼ ਵਿਅਕਤੀ ਸਲੀਬ ਦਿੱਤਾ ਜਾਵੇ ਤਦ ਅਸੀਂ ਆਖਾਂਗੇ ਕਿ ਕੀ ਇਹ ਨਾ ਵਿਸ਼ਵਾਸ ਕੀਤੀ ਜਾ ਸਕਣ ਵਾਲੀ ਗੱਲ ਨਹੀਂ ਹੈ। But when God dies on a cross for you and for me, that is incomprehensible generosity. ਪਰ ਜਦੋਂ ਪਰਮੇਸ਼ਵਰ ਮੇਰੇ ਅਤੇ ਆਪ ਲਈ ਸਲੀਬ ਉੱਤੇ ਮਰਦਾ ਹੈ ਇਹ ਤਾਂ ਨਾ ਸਮਝੀ ਜਾ ਸਕਣ ਵਾਲੀ ਖੁੱਲ੍ਹਦਿਲੀ ਹੀ ਹੈ। God who left the glories of heaven. ਉਹ ਪਰਮੇਸ਼ਵਰ ਜਿਸ ਨੇ ਸੁਰਗੀ ਮਹਿਮਾ ਨੂੰ ਛੱਡਿਆ ਸੀ। God who was there before the creation of the world. ਉਹ ਪਰਮੇਸ਼ਵਰ ਜੋ ਜਗਤ ਦੀ ਰਚਨਾ ਤੋਂ ਪਹਿਲਾਂ ਹੈ ਸੀ। And yet out of generosity he left it all. ਅਤੇ ਫਿਰ ਵੀ ਉਸ ਦੀ ਖੁੱਲ੍ਹਦਿਲੀ ਦੇ ਕਾਰਨ ਉਸਨੇ ਇਹ ਸਭ ਛੱਡ ਦਿੱਤਾ ਸੀ। He took off his glory like a robe. ਉਸਨੇ ਆਪਣਾ ਤੇਜ ਇੱਕ ਬਸਤਰ ਦੀ ਤਰ੍ਹਾਂ ਉਤਾਰ ਦਿੱਤਾ ਸੀ। He came down as an embryo in a virgin's womb. ਉਹ ਇੱਕ ਭਰੂਣ ਦੀ ਤਰ੍ਹਾਂ ਕੁਆਰੀ ਦੀ ਕੁੱਖ ਵਿੱਚ ਆਇਆ ਸੀ। Lived as a poor man. ਇੱਕ ਗਰੀਬ ਮਨੁੱਖ ਦੀ ਤਰ੍ਹਾਂ ਜੀਵਿਆ। Healed the sick without charge. ਰੋਗੀਆਂ ਨੂੰ ਬਿਨਾਂ ਪੈਸੇ ਲਿਆਂ ਨਿਰੋਏ ਕੀਤਾ। Raised the dead. ਮੁਰਦਿਆਂ ਨੂੰ ਜ਼ਿੰਦਾ ਕੀਤਾ। Filled the hungry. ਭੁੱਖਿਆਂ ਨੂੰ ਰਜਾਇਆ। And then he hung on a cross like a criminal in order to satisfy the justice of God. ਅਤੇ ਫਿਰ ਉਹ ਪਰਮੇਸ਼ਵਰ ਦੇ ਨਿਆਂ ਨੂੰ ਸੰਤੁਸ਼ਟ ਕਰਨ ਲਈ ਇੱਕ ਅਪਰਾਧੀ ਦੀ ਤਰ੍ਹਾਂ ਸਲੀਬ ਉੱਤੇ ਲਟਕ ਗਿਆ। Why? ਅਜਿਹਾ ਕਿਉਂ? So that whosoever comes to him, believing, repenting, and turning to him, will be eternally saved from hell to heaven. ਤਾਂ ਕਿ ਜੋ ਕੋਈ ਵੀ ਨੇਚਾ ਨਾਲ ਤੌਬਾ ਕਰਦਾ ਹੋਇਆ ਉਸ ਵੱਲ ਮੁੜਦਾ ਹੋਇਆ ਉਸ ਦੇ ਕੋਲ ਆਵੇ ਉਹ ਨਰਕ ਤੋਂ ਸੁਰਗ ਲਈ ਹਮੇਸ਼ਾ ਵਾਸਤੇ ਬਚਾਇਆ ਜਾਵੇ। That is the generosity of God that flows out of the goodness of the heart of God. ਇਹੋ ਹੀ ਪਰਮੇਸ਼ਵਰ ਦੀ ਭਲਾਈ ਹੈ ਜੋ ਪਰਮੇਸ਼ਵਰ ਦੇ ਦਿਲ ਤੋਂ ਨਿਕਲਣ ਵਾਲੀ ਭਲਾਈ ਕਰਕੇ ਵਗ ਤੁਰਦੀ ਹੈ। Please listen carefully. ਕਿਰਪਾ ਕਰਕੇ ਧਿਆਨ ਨਾਲ ਸੁਣੋ। We become like those whom we spend time with. ਜਿਨ੍ਹਾਂ ਨਾਲ ਅਸੀਂ ਸਮਾਂ ਬਿਤਾਉਂਦੇ ਹਾਂ ਅਸੀਂ ਉਹਨਾਂ ਵਰਗੇ ਹੋ ਜਾਂਦੇ ਹਾਂ। And when you spend time with God, you will reflect the character of God. ਅਤੇ ਜਦੋਂ ਆਪ ਪਰਮੇਸ਼ਵਰ ਨਾਲ ਸਮਾਂ ਬਿਤਾਓਗੇ ਤਦ ਆਪ ਪਰਮੇਸ਼ਵਰ ਦੇ ਆਚਰਣ ਨੂੰ ਪ੍ਰਗਟ ਕਰੋਗੇ। When you spend time with God, you will be filled with God's Holy Spirit on a daily basis. ਜਦੋਂ ਆਪ ਪਰਮੇਸ਼ਵਰ ਨਾਲ ਸਮਾਂ ਬਿਤਾਉਂਦੇ ਹੋ ਤਦ ਆਪ ਹਰ ਰੋਜ਼ ਪਰਮੇਸ਼ਵਰ ਦੇ ਪਵਿੱਤਰ ਆਤਮਾ ਨਾਲ ਭਰਪੂਰ ਕੀਤੇ ਜਾਵੋਗੇ। When you spend time with God, you will be filled with goodness and generosity. ਜਦੋਂ ਆਪ ਪਰਮੇਸ਼ਵਰ ਨਾਲ ਸਮਾਂ ਬਿਤਾਓਗੇ ਤਦ ਆਪ ਭਲਾਈ ਅਤੇ ਖੁੱਲ੍ਹਦਿਲੀ ਨਾਲ ਭਰਪੂਰ ਕੀਤੇ ਜਾਵੋਗੇ। Do you spend time with God? ਕੀ ਆਪ ਪਰਮੇਸ਼ਵਰ ਨਾਲ ਸਮਾਂ ਬਿਤਾਉਂਦੇ ਹੋ? Do you spend as much time with God as you spend watching television? ਕੀ ਆਪ ਜਿੰਨਾ ਸਮਾਂ ਟੀਵੀ ਵੇਖਦੇ ਬਿਤਾਉਂਦੇ ਹੋ ਕੀ ਆਪ ਉਨਾ ਹੀ ਸਮਾਂ ਪਰਮੇਸ਼ਵਰ ਨਾਲ ਬਿਤਾਉਂਦੇ ਹੋ? If you don't, why don't you make a commitment today to spend more time with God every day? ਜੇਕਰ ਆਪ ਇਸ ਤਰ੍ਹਾਂ ਨਹੀਂ ਕਰਦੇ ਤਦ ਆਪ ਅੱਜ ਇਹ ਵਾਅਦਾ ਕਿਉਂ ਨਹੀਂ ਕਰ ਲੈਂਦੇ ਕਿ ਆਪ ਹਰ ਰੋਜ਼ ਪਰਮੇਸ਼ਵਰ ਨਾਲ ਹੋਰ ਜ਼ਿਆਦਾ ਸਮਾਂ ਬਿਤਾਓਗੇ। Agathos is generosity that is born of goodness of character produced by the Holy Spirit within us. ਯੂਨਾਨੀ ਭਾਸ਼ਾ ਦੇ ਭਲਾਈ ਲਈ ਵਰਤੇ ਗਏ ਸ਼ਬਦ ਆਗਾਥੋਸ ਤੋਂ ਭਾਵ ਉਹ ਖਿਲਦਿਲੀ ਹੈ ਜੋ ਸਾਡੇ ਅੰਦਰ ਪਵਿੱਤਰ ਆਤਮਾ ਦੁਆਰਾ ਪੈਦਾ ਕੀਤੇ ਆਚਰਣ ਦੀ ਭਲਾਈ ਤੋਂ ਪੈਦਾ ਹੁੰਦੀ ਹੈ। That is who God is. ਇਹੋ ਹੀ ਹੈ ਜੋ ਪਰਮੇਸ਼ਵਰ ਹੈ।
We will continue in this broadcast to talk about goodness and generosity. ਇਸ ਅੱਜ ਦੇ ਪ੍ਰਸਾਰਣ ਵਿੱਚ ਅਸੀਂ ਭਲਾਈ ਅਤੇ ਖੁੱਲ੍ਹਦਿਲੀ ਬਾਰੇ ਗੱਲ ਕਰਨੀ ਜਾਰੀ ਰੱਖਾਂਗੇ। What I'm going to tell you is very important. ਜੋ ਮੈਂ ਆਪ ਨੂੰ ਦੱਸਣ ਜਾ ਰਿਹਾ ਹਾਂ ਉਹ ਬਹੁਤ ਮਹੱਤਵਪੂਰਨ ਹੈ। There are so many Christians who think that the Christian life is a drag. ਬਹੁਤ ਸਾਰੇ ਮਸੀਹੀ ਹਨ ਜੋ ਇਹ ਸੋਚਦੇ ਹਨ ਕਿ ਮਸੀਹੀ ਜੀਵਨ ਤਾਂ ਇੱਕ ਔਖ ਨਾਲ ਚੱਲਣਾ ਹੀ ਹੈ। There are some in the churches who think that the Christian life is hard work. ਕਲੀਸਿਆਵਾਂ ਵਿੱਚ ਕੁਝ ਇਹੋ ਜਿਹੇ ਲੋਕ ਹਨ ਜੋ ਇਹ ਸੋਚਦੇ ਹਨ ਕਿ ਮਸੀਹੀ ਜੀਵਨ ਤਾਂ ਕੁਝ ਮਸੀਹੀ ਲੋਕ ਤਾਂ ਮਸੀਹੀ ਜੀਵਨ ਵਿੱਚ ਇੱਕ ਬਹੁਤ ਔਖਾ ਕਾਰਜ ਜਾਪਦੇ ਹਨ। To some Christians, they think the Christian life is a drudgery. ਕੁਝ ਮਸੀਹੀ ਲੋਕਾਂ ਲਈ ਮਸੀਹੀ ਜੀਵਨ ਇੱਕ ਵਗਾਰ ਹੀ ਹੈ। Let me declare to you as loud and as clear as I can. ਜਿੰਨਾ ਵੀ ਉੱਚਾ ਅਤੇ ਸਾਫ਼ ਹੋ ਸਕੇ ਮੈਂ ਆਪ ਨੂੰ ਐਲਾਨ ਕਰ ਦੇਵਾਂ That this is not the spirit-filled life. ਕਿ ਇਹ ਆਤਮਾ ਨਾਲ ਭਰਪੂਰ ਜੀਵਨ ਨਹੀਂ ਹੈ। This is not the life of the Spirit of God. ਇਹ ਪਰਮੇਸ਼ਵਰ ਦੇ ਆਤਮਾ ਦਾ ਜੀਵਨ ਨਹੀਂ ਹੈ। The spirit-filled life is this. ਆਤਮਾ ਨਾਲ ਭਰਪੂਰ ਜੀਵਨ ਇਹ ਹੈ The closer you get to the flame of the Spirit, the more joyful you'll become. ਜਿੰਨਾ ਜ਼ਿਆਦਾ ਆਪ ਆਤਮਾ ਦੀ ਲਾਟ ਦੇ ਲਾਗੇ ਹੁੰਦੇ ਹੋ ਉਨਾ ਹੀ ਜ਼ਿਆਦਾ ਆਪ ਆਨੰਦਿਤ ਹੋਵੋਗੇ। The spirit-filled life is the closer you get to the Spirit's fire, the purer you become. ਆਤਮਾ ਨਾਲ ਭਰਪੂਰ ਜੀਵਨ ਇਹ ਹੈ ਕਿ ਜਿੰਨੇ ਨਜ਼ਦੀਕ ਆਪ ਆਤਮਾ ਦੀ ਅੱਗ ਦੇ ਲਾਗੇ ਹੁੰਦੇ ਹੋ ਉਨਾ ਹੀ ਜ਼ਿਆਦਾ ਪਵਿੱਤਰ ਆਪ ਹੋ ਜਾਵੋਗੇ। The spirit-filled life is the closer you get to the Spirit's light, the more glowing you become. ਆਤਮਾ ਨਾਲ ਭਰਪੂਰ ਜੀਵਨ ਇਹ ਹੈ ਕਿ ਜਿੰਨੇ ਨੇੜੇ ਆਪ ਆਤਮਾ ਦੀ ਰੌਸ਼ਨੀ ਦੇ ਰਹੋਗੇ ਉਨਾ ਹੀ ਜ਼ਿਆਦਾ ਚਮਕਦਾਰ ਆਪ ਬਣੋਗੇ। The nearer you get to the fountain, the more overflowing you become. ਜਿੰਨਾ ਜ਼ਿਆਦਾ ਚਸ਼ਮੇ ਦੇ ਲਾਗੇ ਹੋਵੋਗੇ ਉਨਾ ਹੀ ਵਗਣ ਵਾਲੇ ਆਪ ਬਣੋਗੇ। The closer you walk with Jesus, the more like him you will become. ਜਿੰਨਾ ਜ਼ਿਆਦਾ ਆਪ ਯੀਸ਼ੂ ਦੇ ਨਾਲ ਚੱਲੋਗੇ ਉਨਾ ਹੀ ਜ਼ਿਆਦਾ ਆਪ ਉਸ ਵਰਗੇ ਬਣੋਗੇ। People will become like their leaders. ਲੋਕ ਆਪਣੇ ਆਗੂਆਂ ਵਰਗੇ ਬਣਨਗੇ। And when you live the spirit-filled life, you will become like your leader. ਅਤੇ ਜਦੋਂ ਆਪ ਆਤਮਾ ਨਾਲ ਭਰਪੂਰ ਜੀਉਂਦੇ ਹੋ ਤਦ ਆਪ ਆਪਣੇ ਆਗੂ ਵਰਗੇ ਆਪ ਵੀ ਬਣ ਜਾਓਗੇ। Do you want to bear the fruit of goodness and generosity? ਕੀ ਆਪ ਭਲਾਈ ਅਤੇ ਖੁੱਲ੍ਹਦਿਲੀ ਵਾਲਾ ਫਲ ਪੈਦਾ ਕਰਨ ਦੀ ਖਾਹਿਸ਼ ਰੱਖਦੇ ਹੋ? Then get filled of the Spirit of God on a daily basis. ਤਦ ਰੋਜ਼ ਦਰ ਰੋਜ਼ ਪਰਮੇਸ਼ਵਰ ਦੇ ਆਤਮਾ ਨਾਲ ਭਰਦੇ ਜਾਓ। Every day, empty yourself of yourself and your own opinions and say, Holy Spirit of God, fill me. Take over today. ਹਰ ਰੋਜ਼ ਆਪਣੇ ਆਪ ਨੂੰ ਆਪਣੇ ਆਪ ਅਤੇ ਆਪਣੇ ਖੁਦ ਦੇ ਵਿਚਾਰਾਂ ਤੋਂ ਖਾਲੀ ਕਰੋ ਅਤੇ ਇਹ ਆਖੋ ਕਿ हे ਪਰਮੇਸ਼ਵਰ ਦੇ ਆਤਮਾ ਮੈਨੂੰ ਭਰ ਅਤੇ ਅੱਜ ਮੈਨੂੰ ਸੰਭਾਲ। Get to know the character of God on a daily basis. ਪਰਮੇਸ਼ਵਰ ਦੇ ਆਚਰਣ ਨੂੰ ਰੋਜ਼ ਦਰ ਰੋਜ਼ ਜਾਣੋ। Get used to talking to Him on a daily basis. ਰੋਜ਼ ਦਰ ਰੋਜ਼ ਉਸ ਨਾਲ ਗੱਲਾਂ ਕਰਨ ਦੀ ਆਦਤ ਪਾਓ। Get used to hearing His voice on a daily basis. ਰੋਜ਼ ਦਰ ਰੋਜ਼ ਉਸ ਦੀ ਆਵਾਜ਼ ਸੁਣਨ ਦੀ ਆਦਤ ਪਾਓ। Martin Luther, the great German reformer, said, ਮਹਾਨ ਜਰਮਨ ਸੁਧਾਰਕ ਮਾਰਟਨ ਲੂਥਰ ਜੀ ਨੇ ਆਖਿਆ ਸੀ, Whoever knows that God is gracious to him walks through life along the path of roses, even in tribulation, and for him the land flows with milk and honey. ਜੋ ਕੋਈ ਵੀ ਇਹ ਜਾਣਦਾ ਹੈ ਕਿ ਪਰਮੇਸ਼ਵਰ ਉਸ ਲਈ ਦਿਆਲੂ ਹੈ ਉਹ ਆਪਣੇ ਜੀਵਨ ਵਿੱਚ ਗੁਲਾਬ ਦੇ ਫੁੱਲਾਂ ਦੇ ਮਾਰਗ ਦੇ ਨਾਲ ਚੱਲਦਾ ਹੈ ਅਤੇ ਉਸ ਲਈ ਧਰਤੀ ਸ਼ਹਿਦ ਅਤੇ ਦੁੱਧ ਦੀਆਂ ਨਦੀਆਂ ਵਰਗਦੀਆਂ ਹਨ। It is knowing that God is so gracious to you. ਇਹ ਤਾਂ ਇਹ ਜਾਣਨਾ ਹੁੰਦਾ ਹੈ ਕਿ ਪਰਮੇਸ਼ਰ ਤੁਹਾਡੇ ਲਈ ਬਹੁਤ ਦਿਆਲੂ ਹੈ। And it is your understanding, comprehending, appreciating, and responding to that graciousness of God. ਇਹ ਤਾਂ ਪਰਮੇਸ਼ਵਰ ਦੀ ਕਿਰਪਾ ਦੇ ਪ੍ਰਤੀ ਆਪ ਦੀ ਸਮਝ, ਘੋਖ, ਸ਼ਲਾਘਾ ਅਤੇ ਜਵਾਬਦੇਹੀ ਹੈ। That will fill your spirit with life. ਜੋ ਆਪ ਦੀ ਜਾਨ ਨੂੰ ਜੀਉਣ ਨਾਲ ਭਰਪੂਰ ਕਰ ਦੇਵੇਗੀ। There is a common psychological disorder in children which is called attention deficit disorder.
ਬੱਚਿਆਂ ਵਿੱਚ ਇੱਕ ਆਮ ਮਾਨਸਿਕ ਘਾਟ ਪਾਈ ਜਾਂਦੀ ਹੈ ਜਿਸ ਨੂੰ ਸਾਵਧਾਨੀ ਦੀ ਘਾਟ ਦੀ ਕਮਜ਼ੋਰੀ ਕਿਹਾ ਜਾਂਦਾ ਹੈ। Those who have this problem have difficulty concentrating and focusing on the task at hand. ਜਿਨ੍ਹਾਂ ਵਿੱਚ ਇਹ ਸਮੱਸਿਆ ਹੁੰਦੀ ਹੈ ਉਹਨਾਂ ਲਈ ਜੋ ਕਾਰਜ ਉਹ ਕਰ ਰਹੇ ਹੁੰਦੇ ਹਨ ਉਸ ਉੱਤੇ ਆਪਣਾ ਧਿਆਨ ਕੇਂਦਰਿਤ ਕਰਨ ਦੀ ਮੁਸ਼ਕਲ ਹੁੰਦੀ ਹੈ। I am convinced that the vast number of Christians must have this problem. ਮੈਨੂੰ ਪੂਰਾ ਭਰੋਸਾ ਹੈ ਕਿ ਬਹੁਤ ਸਾਰੇ ਮਸੀਹਾਂ ਵਿੱਚ ਇਹ ਸਮੱਸਿਆ ਜ਼ਰੂਰ ਪਾਈ ਜਾਂਦੀ ਹੈ। Except I want to call this spiritual attention deficit disorder. ਮੈਂ ਤਾਂ ਇਸ ਨੂੰ ਸਿਰਫ ਆਤਮਿਕ ਧਿਆਨ ਦੀ ਘਾਟ ਦੀ ਬਿਮਾਰੀ ਕਰਕੇ ਹੀ ਆਖਦਾ ਹਾਂ। They cannot concentrate on prayer. ਉਹ ਪ੍ਰਾਰਥਨਾ ਉੱਤੇ ਧਿਆਨ ਨਹੀਂ ਦੇ ਸਕਦੇ। They cannot concentrate on Bible study. ਉਹ ਬਾਈਬਲ ਅਧਿਐਨ ਬਾਰੇ ਗੌਰ ਨਹੀਂ ਕਰ ਸਕਦੇ। They cannot concentrate on serving consistently. ਉਹ ਲਗਾਤਾਰ ਪੂਰੇ ਜੋਸ਼ ਨਾਲ ਸੇਵਾ ਕਰਨ ਵਿੱਚ ਧਿਆਨ ਨਹੀਂ ਕਰ ਸਕਦੇ। They cannot concentrate on ministering faithfully. ਉਹ ਵਫਾਦਾਰੀ ਨਾਲ ਸੇਵਾ ਕਰਨ ਵੱਲ ਧਿਆਨ ਨਹੀਂ ਲਗਾ ਸਕਦੇ। Why? ਅਜਿਹਾ ਕਿਉਂ? Like that child with that particular disorder, they are fighting too many biological and learned forces that easily distracts them. ਉਸ ਖਾਸ ਘਾਟ ਵਾਲੇ ਬੱਚੇ ਦੀ ਤਰ੍ਹਾਂ ਉਹ ਸਾਰੀਆਂ ਜੈਵਿਕ ਅਤੇ ਸੂਝ-ਬੂਝ ਵਾਲੀਆਂ ਸ਼ਕਤੀਆਂ ਨਾਲ ਲੜ ਰਹੇ ਹਨ ਜੋ ਆਸਾਨੀ ਨਾਲ ਉਹਨਾਂ ਦਾ ਧਿਆਨ ਪਰੇ ਕਰ ਦਿੰਦੀਆਂ ਹਨ। To be sure, we are fighting many things. ਸੱਚਮੁੱਚ ਅਸੀਂ ਕਈ ਚੀਜ਼ਾਂ ਨਾਲ ਲੜ ਰਹੇ ਹਾਂ। We have to fight fallen nature distraction. ਸਾਨੂੰ ਪਾਪੀ ਸੁਭਾਅ ਦੀ ਖਿੱਚ ਨਾਲ ਲੜਨਾ ਪੈਣਾ ਹੈ। We have to fight the devil distraction. ਸਾਨੂੰ ਸ਼ੈਤਾਨ ਦੇ ਖਿਚਾਓ ਨਾਲ ਲੜਨਾ ਪੈਣਾ ਹੈ। We have to fight a world system distraction. ਸਾਨੂੰ ਸੰਸਾਰਿਕ ਢਾਂਚੇ ਦੀ ਖਿੱਚ ਨਾਲ ਲੜਨਾ ਪੈਣਾ ਹੈ। We have to fight television and media distraction. ਸਾਨੂੰ ਟੀਵੀ ਅਤੇ ਸੰਚਾਰ ਸਾਧਨਾਂ ਦੀ ਖਿੱਚ ਨਾਲ ਲੜਨਾ ਪੈਣਾ ਹੈ। There is only one way that you and I can overcome these distractions. ਸਿਰਫ ਇੱਕੋ ਹੀ ਤਰੀਕਾ ਹੈ ਜਿਸ ਨਾਲ ਆਪ ਅਤੇ ਮੈਂ ਇਹਨਾਂ ਖਿਚਾਵਾਂ ਉੱਤੇ ਫਤਿਹ ਪਾ ਸਕਦੇ ਹਾਂ। There's only one way you and I can develop the character of God. ਸਿਰਫ ਇੱਕੋ ਹੀ ਤਰੀਕਾ ਹੈ ਜਿਸ ਨਾਲ ਆਪ ਅਤੇ ਮੈਂ ਪਰਮੇਸ਼ਵਰ ਦੇ ਆਚਰਣ ਦਾ ਵਿਕਾਸ ਕਰ ਸਕਦੇ ਹਾਂ। And that way is by making time to be with Him every single day. ਅਤੇ ਉਹ ਤਰੀਕਾ ਪਰਮੇਸ਼ਵਰ ਨਾਲ ਰੋਜ਼ ਦਰ ਰੋਜ਼ ਹੋਣ ਲਈ ਸਮਾਂ ਕੱਢਣ ਦੇ ਦੁਆਰਾ ਹੈ। You might have to get up 1 hour early in the morning. ਹੋ ਸਕਦਾ ਹੈ ਆਪ ਨੂੰ ਸਵੇਰੇ ਇਸ ਵਾਸਤੇ 1 ਘੰਟਾ ਸੁਵਖਤੇ ਉੱਠਣਾ ਪਵੇ। You might have to watch 1 hour less television. ਹੋ ਸਕਦਾ ਹੈ ਆਪ ਨੂੰ 1 ਘੰਟਾ ਟੀਵੀ ਘੱਟ ਦੇਖਣਾ ਪਵੇ। You may have to have someone to hold you accountable for spending time with God. ਹੋ ਸਕਦਾ ਹੈ ਆਪ ਨੂੰ ਆਪ ਦਾ ਸਮਾਂ ਪਰਮੇਸ਼ਵਰ ਨਾਲ ਬਿਤਾਉਣ ਲਈ ਜਵਾਬਦੇਹ ਠਹਿਰਾਉਣ ਵਾਲੇ ਦੀ ਕਿਸੇ ਦੀ ਲੋੜ ਹੋਵੇ। Do whatever it takes to be filled daily so that you can develop the fruit of goodness and generosity. ਜੋ ਕੁਝ ਵੀ ਕਿਉਂ ਨਾ ਕਰਨਾ ਪਵੇ ਰੋਜ਼ ਦਰ ਰੋਜ਼ ਭਰਪੂਰ ਹੋਵੋ ਤਾਂ ਕਿ ਆਪ ਭਲਾਈ ਅਤੇ ਖੁੱਲ੍ਹਦਿਲੀ ਦਾ ਫਲ ਪੈਦਾ ਕਰ ਸਕੋ। Let me tell you a story that is a telling story, but it will demonstrate what I'm trying to tell you. ਮੈਂ ਆਪ ਨੂੰ ਇੱਕ ਕਹਾਣੀ ਦੱਸਦਾ ਹਾਂ ਜੋ ਉਸ ਨੂੰ ਪ੍ਰਦਰਸ਼ਿਤ ਕਰੇਗੀ ਜੋ ਕੁਝ ਮੈਂ ਆਪ ਨੂੰ ਦੱਸਣ ਦੀ ਕੋਸ਼ਿਸ਼ ਕਰ ਰਿਹਾ ਹਾਂ। This is a true story that happened in the 50s in a large city. ਇਹ ਇੱਕ ਸੱਚੀ ਕਹਾਣੀ ਹੈ ਜੋ 1950 ਦੇ ਦਹਾਕੇ ਵਿੱਚ ਇੱਕ ਵੱਡੇ ਸ਼ਹਿਰ ਵਿੱਚ ਵਾਪਰਿਆ ਸੀ। A beggar stopped a well-dressed businessman on the street in that large city and asked the businessman for a small amount of money. ਇੱਕ ਭਿਖਾਰੀ ਨੇ ਉਸ ਵੱਡੇ ਸ਼ਹਿਰ ਦੀ ਸੜਕ ਉੱਤੇ ਇੱਕ ਅੱਛੀ ਪੁਸ਼ਾਕ ਪਹਿਨੇ ਹੋਏ ਕਾਰੋਬਾਰੀ ਮਨੁੱਖ ਨੂੰ ਰੋਕ ਕੇ ਇੱਕ ਛੋਟੀ ਜਿਹੀ ਧਨ ਰਾਸ਼ੀ ਮੰਗੀ। Taking a good, long, hard look into the beggar's unshaved face, the businessman asked, ਉਸ ਕਾਰੋਬਾਰੀ ਮਨੁੱਖ ਨੇ ਉਸ ਭਿਖਾਰੀ ਦੀ ਨਾ ਬਣਾਈ ਹੋਈ ਦਾੜੀ ਵਾਲੇ ਚਿਹਰੇ ਵੱਲ ਕਾਫੀ ਲੰਬੇ ਸਮੇਂ ਤੱਕ ਚੰਗੀ ਤਰ੍ਹਾਂ ਤੱਕ ਕੇ ਪੁੱਛਿਆ, "Don't I know you from somewhere? ਕੀ ਮੈਂ ਤੈਨੂੰ ਕਿਧਰੇ ਜਾਣਦਾ ਹਾਂ? Have I met you somewhere? Your face is familiar." ਕੀ ਮੈਂ ਤੈਨੂੰ ਕਦੇ ਮਿਲਿਆ ਹਾਂ? ਤੇਰਾ ਚਿਹਰਾ ਜਾਣਿਆ ਪਛਾਣਿਆ ਹੈ। The beggar said, "You should. I am your former classmate. Remember our classroom and the teacher and so." ਉਸ ਭਿਖਾਰੀ ਨੇ ਆਖਿਆ, ਹੋ ਸਕਦਾ ਹੈ
ਮੈਂ ਤੇਰਾ ਪੁਰਾਣਾ ਹਮਜਮਾਤੀ ਹਾਂ। ਸਾਡੀ ਜਮਾਤ ਦੇ ਕਮਰੇ ਅਤੇ ਅਧਿਆਪਕ ਵਗੈਰਾ ਵਗੈਰਾ ਨੂੰ ਯਾਦ ਕਰ। The businessman's face lit up with recognition. ਉਸ ਕਾਰੋਬਾਰੀ ਮਨੁੱਖ ਦਾ ਚਿਹਰਾ ਉਸ ਮਨੁੱਖ ਦੀ ਪਛਾਣ ਨਾਲ ਚਮਕ ਉੱਠਿਆ। He said, "Why, Sam, of course I know who you are." ਉਸ ਨੇ ਆਖਿਆ, ਕਿਉਂ, ਤੂੰ ਤਾਂ ਸੱਚਮੁੱਚ ਸੈਮ ਹੈ, ਮੈਂ ਜਾਣਦਾ ਹਾਂ ਤੂੰ ਕੌਣ ਹੈ। Without any further questions, the businessman pulled out his checkbook and wrote him a large check. ਹੋਰ ਜ਼ਿਆਦਾ ਸਵਾਲ ਨਾ ਪੁੱਛਦਿਆਂ ਉਸ ਕਾਰੋਬਾਰੀ ਮਨੁੱਖ ਨੇ ਆਪਣੀ ਚੈੱਕਬੁੱਕ ਕੱਢੀ ਅਤੇ ਇੱਕ ਵੱਡੀ ਧਨ ਰਾਸ਼ੀ ਦਾ ਚੈੱਕ ਉਸ ਲਈ ਲਿਖ ਦਿੱਤਾ। And then he said to him, "Here, take this, go to the bank and get a new start." ਅਤੇ ਫਿਰ ਉਸ ਨੇ ਆਖਿਆ, ਆ ਲੈ, ਬੈਂਕ ਨੂੰ ਜਾ ਅਤੇ ਇੱਕ ਨਵੀਂ ਸ਼ੁਰੂਆਤ ਕਰ। It doesn't matter what happened in the past. What is important is the future. ਪਿੱਛੇ ਜੋ ਬੀਤ ਗਿਆ ਕੋਈ ਗੱਲ ਨਹੀਂ, ਜ਼ਿਆਦਾ ਮਹੱਤਵਪੂਰਨ ਤਾਂ ਭਵਿੱਖ ਹੈ। And then the beggar and the businessman went their own ways. ਇਸ ਤੋਂ ਬਾਅਦ ਉਹ ਮਨੁੱਖ ਅਤੇ ਭਿਖਾਰੀ ਆਪੋ ਆਪਣੇ ਰਾਹ ਚਲੇ ਗਏ। Tears welled up in the beggar's eyes as he walked toward the bank nearby. ਜਿਉਂ ਹੀ ਉਹ ਭਿਖਾਰੀ ਬੈਂਕ ਦੇ ਵੱਲ ਚੱਲਿਆ, ਉਸ ਦੀਆਂ ਹੰਝੂਆਂ ਨਾਲ ਅੱਖਾਂ ਭਰ ਆਈਆਂ। Stopping at the bank, he peered through the glass and he saw a well-dressed bank teller. ਉਸ ਬੈਂਕ ਕੋਲ ਪਹੁੰਚਦਿਆਂ ਅਤੇ ਰੁਕ ਕੇ ਉਸਨੇ ਸ਼ੀਸ਼ੇ ਵਿੱਚ ਹੀ ਬੈਂਕ ਦੇ ਪੈਸੇ ਦੇਣ ਵਾਲੀ ਖਿੜਕੀ ਉੱਤੇ ਚੰਗੀ ਤਰ੍ਹਾਂ ਸੂਟ-ਬੂਟ ਪਾਏ ਵਿਅਕਤੀ ਨੂੰ ਵੇਖਿਆ। He looked at the spotlessly clean interior and the highly polished floor. ਉਸਨੇ ਬੈਂਕ ਦੇ ਸਾਫ਼-ਸੁਥਰੇ ਫਰਸ਼ ਅਤੇ ਬੇਦਾਗ ਅੰਦਰਲੀ ਸਾਫ਼ ਸਜਾਵਟ ਨੂੰ ਵੇਖਿਆ। And then he looked at his filthy rags and he thought to himself, "I can't go in there." ਅਤੇ ਫਿਰ ਉਸਨੇ ਆਪਣੇ ਚਿੱਥੜੇ ਕੱਪੜੇ ਵੇਖੇ ਅਤੇ ਆਪਣੇ ਆਪ ਬਾਰੇ ਸੋਚਿਆ ਕਿ ਮੈਂ ਇਸ ਬੈਂਕ ਦੇ ਅੰਦਰ ਨਹੀਂ ਜਾ ਸਕਦਾ। They will not take this check from me. ਉਹ ਇਸ ਚੈੱਕ ਨੂੰ ਮੇਰੇ ਕੋਲੋਂ ਨਹੀਂ ਕਬੂਲਣਗੇ। They will think I forged it. ਉਹ ਸੋਚਣਗੇ ਕਿ ਇਹ ਤਾਂ ਨਕਲੀ ਹੈ। They will not give me that kind of money. ਉਹ ਇੰਨੀ ਵੱਡੀ ਰਕਮ ਮੈਨੂੰ ਨਹੀਂ ਦੇਣਗੇ। As he muttered these words to himself, he turned away and left, jamming the check into his pocket. ਆਪਣੇ ਆਪ ਨੂੰ ਇਹ ਸ਼ਬਦ ਆਖਦੇ ਹੋਇਆਂ ਉਹ ਆਪਣੀ ਜੇਬ ਵਿੱਚ ਚੈੱਕ ਪਾਉਂਦਾ ਹੋਇਆ ਉੱਥੋਂ ਚਲਾ ਗਿਆ। The next day, the two men happened to meet again. ਅਗਲੇ ਦਿਨ ਉਹ ਦੋਵੇਂ ਮਨੁੱਖ ਸਬੱਬ ਨਾਲ ਫਿਰ ਮਿਲ ਪਏ। The businessman looked very surprised and he said to him, he said, "Why, Sam, why didn't you cash the check?" ਉਸ ਕਾਰੋਬਾਰੀ ਮਨੁੱਖ ਨੇ ਹੈਰਾਨ ਹੋ ਕੇ ਉਸ ਨੂੰ ਪੁੱਛਿਆ, ਸੈਮ, ਕੀ ਹੋਇਆ? ਤੈਂ ਉਸ ਚੈੱਕ ਦੇ ਪੈਸੇ ਕਿਉਂ ਨਹੀਂ ਲਏ? Did you gamble it? ਕੀ ਤੂੰ ਉਹਨਾਂ ਨਾਲ ਜੂਆ ਖੇਡ ਲਿਆ? Did you drink it? ਕੀ ਤੂੰ ਇਸ ਨਾਲ ਸ਼ਰਾਬ ਪੀ ਲਈ? No, said the beggar, ਭਿਖਾਰੀ ਨੇ ਆਖਿਆ, ਨਹੀਂ। as he pulled the check out of his dirty shirt pocket and told his friend why he did not cash the check. ਜਿਉਂ ਹੀ ਉਸਨੇ ਆਪਣੀ ਗੰਦੀ ਕਮੀਜ਼ ਦੀ ਜੇਬ ਵਿੱਚੋਂ ਚੈੱਕ ਕੱਢ ਕੇ ਆਪਣੇ ਦੋਸਤ ਨੂੰ ਦੱਸਿਆ ਕਿ ਉਸਨੇ ਉਸ ਚੈੱਕ ਦੇ ਪੈਸੇ ਕਿਉਂ ਨਹੀਂ ਸੀ ਲਏ, The businessman looked him in the eye and said, ਤਦ ਉਸ ਕਾਰੋਬਾਰੀ ਮਨੁੱਖ ਨੇ ਉਸ ਦੀਆਂ ਅੱਖਾਂ ਵੱਲ ਤੱਕ ਕੇ ਕਿਹਾ, "Listen, my friend, ਮੇਰੇ ਦੋਸਤ, ਧਿਆਨ ਨਾਲ ਸੁਣ। what makes the check good is not your clothes or your appearances, but my signature." ਜੋ ਇਸ ਚੈੱਕ ਨੂੰ ਠੀਕ ਠਹਿਰਾਉਂਦਾ ਹੈ ਉਹ ਤੇਰੇ ਕੱਪੜੇ ਜਾਂ ਬਾਹਰੀ ਵਿਖਾਵਾ ਨਹੀਂ, ਪਰ ਇਹ ਤਾਂ ਮੇਰੇ ਦਸਤਖਤ ਹਨ। Go and cash it. ਜਾ ਅਤੇ ਇਸ ਦੀ ਰਕਮ ਵਸੂਲ ਕਰ। Beloved listening friends, listen to me carefully. ਪਿਆਰੇ ਸਰੋਤਾ ਦੋਸਤੋ, ਮੇਰੀ ਗੱਲ ਧਿਆਨ ਨਾਲ ਸੁਣੋ। I want to tell you that there are many Christians who are spiritually in rags. ਮੈਂ ਆਪ ਨੂੰ ਦੱਸਣਾ ਚਾਹੁੰਦਾ ਹਾਂ ਕਿ ਬਹੁਤ ਸਾਰੇ ਮਸੀਹੀ ਹਨ ਜੋ ਰੂਹਾਨੀ ਤੌਰ ਤੇ ਚਿਥੜੇ ਕੱਪੜੇ ਪਹਿਨੇ ਹੋਏ ਹਨ। Oh, they may be dressed well, clothes-wise, ਹੋ ਸਕਦਾ ਹੈ ਕੱਪੜਿਆਂ ਵੱਲੋਂ ਉਹਨਾਂ ਨੇ ਕੋਈ ਅੱਛੀ ਪੁਸ਼ਾਕ ਪਾਈ ਹੋਈ ਹੋਵੇ, but spiritually they are tattered and bedraggled. ਪਰ ਆਤਮਿਕ ਤੌਰ ਤੇ ਉਹ ਟੱਲੀ ਟਾਕੀ ਅਤੇ ਘਸੀਟ ਕੇ ਗੰਦੇ ਕੀਤੇ ਹੋਏ ਹਨ। They look at the fruit of the Spirit of love, joy, peace, patience, kindness, goodness, faithfulness, gentleness, and self-control from the outside, and they say, "I cannot do that." ਉਹ ਬਾਹਰੀ ਤੌਰ ਤੇ ਪ੍ਰੇਮ, ਆਨੰਦ, ਸ਼ਾਂਤੀ, ਧੀਰਜ, ਦਿਆਲਗੀ, ਭਲਾਈ, ਵਫਾਦਾਰੀ, ਨਰਮਾਈ ਅਤੇ ਸੰਜਮ ਦੇ ਆਤਮਾ ਦੇ ਫਲ ਨੂੰ ਤੱਕਦੇ ਹੋਏ ਆਖਦੇ ਹਨ ਕਿ ਮੈਂ ਇਹ ਨਹੀਂ ਕਰ ਸਕਦਾ।
just like that beggar. ਠੀਕ ਉਸ ਭਿਖਾਰੀ ਦੀ ਤਰ੍ਹਾਂ। They read these words from Galatians chapter 5 verse 22 and they say that is impossible. ਉਹ ਗਲਾਤੀਆਂ ਦੀ ਪੱਤਰੀ 5 ਅਧਿਆਇ ਉਸ ਦੀ 22 ਆਇਤ ਦੇ ਇਹਨਾਂ ਵਚਨਾਂ ਨੂੰ ਪੜ੍ਹਦੇ ਅਤੇ ਆਖਦੇ ਹਨ ਇਹ ਤਾਂ ਅਸੰਭਵ ਹੈ। Like that beggar on the outside of the bank looking in and saying, I can't do that. ਉਹ ਬੈਂਕ ਦੇ ਬਾਹਰ ਭਿਖਾਰੀ ਦੀ ਤਰ੍ਹਾਂ ਅੰਦਰ ਤੱਕਦਿਆਂ ਆਖਦੇ ਹਨ ਮੈਂ ਇਹ ਨਹੀਂ ਕਰ ਸਕਦਾ। And the devil loves to see you in that defeated mode. ਅਤੇ ਸ਼ੈਤਾਨ ਆਪ ਨੂੰ ਉਸ ਹਾਰੇ ਹੋਏ ਲਹਿਜੇ ਵਿੱਚ ਵੇਖਣਾ ਪਸੰਦ ਕਰਦਾ ਹੈ। The devil loves to see you helpless in a state of resignation. ਸ਼ੈਤਾਨ ਆਪ ਨੂੰ ਇੱਕ ਤਿਆਗਣ ਦੀ ਹਾਲਤ ਵਿੱਚ ਲਾਚਾਰ ਵੇਖਣਾ ਪਸੰਦ ਕਰਦਾ ਹੈ। But here's the good news. ਪਰ ਆਪ ਲਈ ਇਹ ਇੱਕ ਖੁਸ਼ਖਬਰੀ ਹੈ। God comes in through his word and says, ਪਰਮੇਸ਼ਵਰ ਆਪਣੇ ਵਚਨ ਦੇ ਰਾਹੀਂ ਆ ਕੇ ਆਖਦਾ ਹੈ it is not your spiritual rags that matter. ਇਹ ਆਪ ਦੇ ਰੂਹਾਨੀ ਚਿੱਥੜੇ ਕੱਪੜੇ ਨਹੀਂ ਜੋ ਮਾਇਨੇ ਰੱਖਦੇ ਹਨ। It is not your effort that will help you. ਇਹ ਆਪ ਦੀ ਕੋਸ਼ਿਸ਼ ਨਹੀਂ ਜੋ ਆਪ ਦੀ ਮਦਦ ਕਰੇਗੀ। It is not your trying harder that will bless you. ਇਹ ਆਪ ਦਾ ਹੋਰ ਜ਼ਿਆਦਾ ਸਖਤ ਕੋਸ਼ਿਸ਼ ਕਰਨਾ ਨਹੀਂ ਜੋ ਆਪ ਨੂੰ ਬਰਕਤ ਦੇਵੇਗਾ। It is not your public image that you are trying to project that will bless you and help you. ਇਹ ਤਾਂ ਆਪ ਦੀ ਸਰਵਜਨਕ ਸਾਖ ਨਹੀਂ ਜਿਸ ਨੂੰ ਆਪ ਵਿਖਾਉਣ ਦੀ ਕੋਸ਼ਿਸ਼ ਕਰੋਗੇ ਅਤੇ ਆਪ ਨੂੰ ਬਰਕਤ ਦੇਵੇਗਾ ਅਤੇ ਆਪ ਦੀ ਮਦਦ ਕਰੇਗਾ। No, no. ਬਿਲਕੁਲ ਨਹੀਂ। Listen to Galatians 5:24 and 25. ਗਲਾਤੀਆਂ ਦੀ ਪੱਤਰੀ 5 ਅਧਿਆਏ ਉਸ ਦੀ 24 ਅਤੇ 25 ਆਇਤ ਦੇ ਵਚਨਾਂ ਨੂੰ ਧਿਆਨ ਨਾਲ ਸੁਣੋ। ਇੱਥੇ ਆਖਿਆ ਗਿਆ ਹੈ ਅਤੇ ਜਿਹੜੇ ਮਸੀਹ ਯੇਸੂ ਦੇ ਹਨ ਉਹਨਾਂ ਨੇ ਸਰੀਰ ਨੂੰ ਉਹਦੀਆਂ ਕਾਮਨਾ ਅਤੇ ਵਿਸ਼ਿਆਂ ਸਣੇ ਸਲੀਬ ਉੱਤੇ ਚਾੜ ਦਿੱਤਾ। ਜੇ ਅਸੀਂ ਆਤਮਾ ਦੁਆਰਾ ਜੀਂਦੇ ਹਾਂ ਤਾਂ ਆਤਮਾ ਦੁਆਰਾ ਚੱਲੀਏ ਵੀ। God is telling us the following. ਪਰਮੇਸ਼ਵਰ ਸਾਨੂੰ ਇਸ ਤਰ੍ਹਾਂ ਆਖ ਰਿਹਾ ਹੈ It is my strength that counts. ਇਹ ਤਾਂ ਮੇਰਾ ਬਲ ਹੈ ਜੋ ਮਾਇਨੇ ਰੱਖਦਾ ਹੈ। It is identifying with me that will give you power. ਇਹ ਤਾਂ ਮੇਰੇ ਨਾਲ ਪਛਾਣ ਬਣਾਉਣਾ ਹੈ ਜੋ ਆਪ ਨੂੰ ਸ਼ਕਤੀ ਦੇਵੇਗਾ। It is associating with me and my son and spending time with me and my word in prayer that will bless you with goodness and overflowing generosity. ਇਹ ਤਾਂ ਮੇਰੇ ਪੁੱਤਰ ਅਤੇ ਮੇਰੇ ਨਾਲ ਜੁੜਨਾ ਹੈ ਅਤੇ ਪ੍ਰਾਰਥਨਾ ਵਿੱਚ ਹੋ ਕੇ ਮੇਰੇ ਨਾਲ ਅਤੇ ਮੇਰੇ ਵਚਨ ਨਾਲ ਸਮਾਂ ਬਿਤਾਉਣਾ ਹੈ ਜੋ ਆਪ ਨੂੰ ਭਲਾਈ ਅਤੇ ਭਰਪੂਰੀ ਨਾਲ ਵਗਦੀ ਖੁੱਲ੍ਹਦਿਲੀ ਨਾਲ ਬਰਕਤ ਦੇਵੇਗਾ। Galatians 5:16 says, So I say, live by the Spirit, and you will not gratify the desire of the sinful nature. ਗਲਾਤੀਆਂ ਦੀ ਪੱਤਰੀ 5 ਅਧਿਆਇ ਉਸ ਦੀ 16 ਆਇਤ ਦੇ ਵਚਨ ਆਖਦੇ ਹਨ ਪਰ ਮੈਂ ਆਖਦਾ ਹਾਂ ਤੁਸੀਂ ਆਤਮਾ ਦੁਆਰਾ ਚੱਲੋ ਤਾਂ ਸਰੀਰ ਦੇ ਵਿਸ਼ਿਆਂ ਨੂੰ ਕਦੇ ਪੂਰਿਆ ਨਾ ਕਰੋਗੇ। God is saying to every one of us today, ਪਰਮੇਸ਼ਵਰ ਅੱਜ ਸਾਨੂੰ ਸਭਨਾਂ ਨੂੰ ਆਖ ਰਿਹਾ ਹੈ I gave my son. ਮੈਂ ਆਪਣਾ ਪੁੱਤਰ ਦਿੱਤਾ ਸੀ। He died for you on the cross. ਉਹ ਤੁਹਾਡੇ ਲਈ ਸਲੀਬ ਉੱਤੇ ਮੋਇਆ ਸੀ। It is Jesus' signature that counts. ਇਹ ਤਾਂ ਯੇਸੂ ਜੀ ਦੇ ਦਸਤਖਤ ਹੀ ਹਨ ਜੋ ਮਾਇਨੇ ਰੱਖਦੇ ਹਨ। The Holy Spirit is your bank. ਪਵਿੱਤਰ ਆਤਮਾ ਆਪ ਦਾ ਬੈਂਕ ਹੈ। Go and cash a check. ਜਾਓ ਉਤੇ ਉਸ ਚੈੱਕ ਦੀ ਰਕਮ ਵਸੂਲ ਕਰੋ। It is God the Father's signature that counts. ਇਹ ਤਾਂ ਪਰਮੇਸ਼ਰ ਪਿਤਾ ਦੇ ਦਸਤਖਤ ਹਨ ਜੋ ਮਾਇਨੇ ਰੱਖਦੇ ਹਨ। Will you do that today? ਕੀ ਅੱਜ ਆਪ ਇਸ ਤਰ੍ਹਾਂ ਕਰੋਗੇ? It is my deep desire and prayer that you do. ਇਹ ਮੇਰੀ ਗਹਿਰੀ ਇੱਛਾ ਅਤੇ ਪ੍ਰਾਰਥਨਾ ਹੈ ਕਿ ਆਪ ਇਸੇ ਤਰ੍ਹਾਂ ਕਰੋਗੇ। Until we meet again, I wish you God's richest blessing. ਅਗਲੀ ਮੁਲਾਕਾਤ ਤੱਕ ਮੈਂ ਆਪ ਲਈ ਪਰਮੇਸ਼ਵਰ ਦੀਆਂ ਬਰਕਤਾਂ ਦੀ ਭਰਪੂਰੀ ਦੀ ਖਾਹਿਸ਼ ਕਰਦਾ ਹਾਂ।